दीप सिद्धू की गल करिए तो उन्हें थोड़े ही समय के दुनिया नू अपना जौहर दिखाए ने, कला के जौहर दिखाए ने। उन्होंने नाल फिल्म के बहुत ही मजे हुए एक्टर गुगू गिल ने इस फिल्म साढ़े जिहड़े काम किया तो साढ़े नाल उन्होंने गल करते हैं। गिल साहब किस तरह वेख लियो कि उन्हों की मौत तो बाद जी फिल्म हैगी आई है तो किस तरह का हुण की कहोगे? पहली गल तो जी दीप सिद्धू की वजह न ही मैं ये फिल्म कबूल की सी और बड़ा दुख है कि वह अज साडे विच है नहीं। एक छोटी उम्र के चला गया। और जो फिल्म की गल करिए एक अलग टाइप की फिल्म महसूस हो रही है। दीप ने बहुत अच्छा काम किया ये, बाकी ऑडियंस जिस तरह पसंद करे ये बादियां गल है। जो ऑडियंस दे पसंद आए तो ही फिल्म अच्छी होंगी, नहीं तो फिर थोड़ी मेहनत एवें जाती है। सो अज की गल करिए कि किसी बंदे नूं असीं पर्दे ते देखदे आ जो साडे नाल नहीं फिजिकली, तुसीं उहनां दे नाल फिल्म कीती आ तो किस तरह का लग रहा है, क्योंकि उस चीज़ की घाट तां? हाँ जी बिल्कुल घाट महसूस हो रही है और जिस ते तुहाडा कोई जोर नहीं हुंदा फिर की कीता जा सकदा, जो रब दा हुक्म मैं मनना पैंदा। तो दीप ने जिन्नी फिल्मा कीतियां सब्जेक्ट बड़े हटके सीगे तो बिल्कुल डिफरेंट है, मतलब एक जिहड़ा सिनेमा दित्ता हैगा, सो उस चीज़ नूं किस तरह ओरिजिनल सिनेमा देने की कोशिश? हाँ जी उहदा बड़ा उहदी सोच अगाँह वधू सी। हमेशा मैनू कहिंदा हुंदा सी वी बाई जी मैं समझदा कि साडा सिनेमा बहुत असी कुछ नवा कर सकते हैं और आने वाले समय जो दे होर भी ख्यालात सी कि कुछ नवा नवें सब्जेक्ट आन, ये भी उन्होंने विचों एक है। और जोरा दियां भी अगलियां फिल्मां दा उहदा प्रोग्राम सी होर अगला पार्ट बनाउण दा, तां दो फिल्मां मैं उन्हां नाल कीतियां, लेकिन वो कोशिश करता सी कि मैं शामिल रहा उन्होंने नाल। कोई पाइपलाइन दे विच केड़ी फिल्मां जिहड़ी जल्द दर्शकां नूं देखण होर? मेरिया चार पंज फिल्मां, इहदे तों बाद चार होर ने जिस तरह तेरी मेरी गल बन गई, बाजरे दा सिट्टा एक होर है जिहदा हजे ना कन्फर्म नहीं होया, और एक निशाना, इस तरह इहदे नाल पंज फिल्मां है जिहड़ियां रिलीज़ होण वाली। इह ज़्यादा फिल्म कबड्डी ते बनी आ, सारा पिंड दी कबड्डी दिखाई आ, ते कबड्डी फैडरेशनां दा बड़े रौले भी चल रहे, नंगल अंबियां दी गल करिए गैंगस्टरिज़म भी उस दे विच आउंदा, ते तुहानूं लगदा कि इह चीज़ां वाकई उस तरीके नाल कोरलेट करदियां? गेम है जी तो अपनी माँ खेड है, वो एक अलग चीज़ है जिहड़ी तुसीं गल कर रहे हो उहदे तो आप की कह सकते हैं, लेकिन अपनी माँ खेड नूं भी एक ढंग नाल प्रमोट किया गया इस फिल्म दे विच। लोग कबड्डी बहुत पसंद करते, टूरनामेंट वेखते बड़े शौक नाल, ते एक प्लस पॉइंट भी मैं समझदा कि फिल्म राही अपनियां खेडां नूं भी प्रमोट करन वाली गल। भगवंत सिंह मान पंजाब दे मुख्यमंत्री बने ने, तुहाडे कलाकारी लाइन दे विचों आए ने, सो किस तरह दा लग रहा? लगता कि कुछ कलाकारां दे लई वधिया कर? क्यों नहीं जी, मैं अगे भी कहा कि भगवंत जी साढ़े फिल्मी परिवार के विचों आए है। मैं क्योंकि सियासी बंदा है नहीं, मैं बालियां उस ढंग नाल तां नहीं गल्लां जानदा, लेकिन मैं जिन्ना कु उन्हां नूं जानदा उह इन्ना कह भी एक अच्छा इंसान है, जो गल कर रहा है वह दिलों कर रहे, इन्ना कह सकते। मेरा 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 सवाल सी जिवें फिल्म सिटी बनना, फिल्म के नवे कलाकार इतने पैदा होने, मतलब टैक्नीशियन इतने पैदा होने, उस चीज़ों के लिए कुछ ना कुछ मौके सरकार को पैदा करने चाहिए? हाँ जी होने चाहिए और जरूर हो गए, हौली हौली असी सारिया अपनिया मंगा उन्हों तक पहुँचावे, तो सानू भी बड़ी उम्मीद है कि करे जरूर। थैंक यू। इसी गग्गू गिल जिन्होंने दसिया कि भगवंत मान की गल की कि किस तरह वो उन्हों तो उम्मीद रखते हैं, तो जिस के नाल आने वाले दिनों के उन्होंने मिलने भी, तो इस दीप की गल की कि दीप सिद्धू की एक्टिंग तो उन्होंने सब्जेक्ट हमेशा फिल्मों के वक्रे रहे ने, जुझारू नौजवान से वधिया सोच का मालक से, लेकिन अज साडे विच नहीं है तो घाट तो रड़कती रहेगी। होर भी लोगों के नाल गल करते कई बार यार गल की है, जो दीप भाई साढ़े लिए कर गया मेरे लिए परसनल तौर पर, मैं लगता कि मैं कभी इस चीज़ का प्रगटावा पहले नहीं किया फिल्म तो पहला कि दीप भाई साढ़ा कितना प्यारा सी साढ़े लिए, साढ़ा साथ 2016 तो शुरू होया जो रमता जोगी बनी सी, उस तो बाद दीप नाल मेरा भरा वाला संबंध रहा, असीं भरा रहे, दीप सिद्धू भाई दीप
सिमर गिल मनदीप मन्ना असं एक परिवार की तरह रहे कभी नफे नुकसान वाल नहीं गए से पैसा साढ़े लिए नहीं सी तरजीह असं फिल्म सिर्फ तो सिर्फ अपने पैसा लिए बनाई सी अपनी होंद लिए बनाई सी क्योंकि मेरा तो भाई दीप होना का दीप सारे का साढ़ा पिछोकड़ इको है सानू पता है सानू किसी की सपोर्ट नहीं अज मैं बड़े औखा होकर मन के कह रहा दीप भाई भी यह कहता चल गया कि सानू सपोर्ट नहीं अज भी जो असं फिल्म शूट की है ना जब फिल्म रिलीज़ हुई है सानू किसी का सपोर्ट नहीं रहा सानू सिर्फ सपोर्ट रहा पंजाब के लोगों का मेरे भरावान का सागर स्टूडियो सुमित भाजी मनदीप भाजी मेरा प्रधान मनदीप असी कल्या ने जंग लड़ी दावे किए गए कि भाई असी तेरे नाल सॉरी मैं कह रहा मेरे शब्द बड़े कौड़े लगन के दीप बाई नू अपने अपने हिसाब न हर बंदा बेच गया यूज कर गया बड़े लोगों ने वो नाते फोटो पाई हाँ संस्कार से आए धम अरदास आए स्नैपचैटा बनाई इंस्टाग्राम बनाए गाने बनाए बई तेन याद कर दें मिस कर दें बई दी लास्ट फिल्म तुसी एक पोस्टर एक यूट्यूब से कि टाइम लगता ट्रेलर शेयर कर दो एक निक्का बंदा आके कह दे अच मैं एक चैलेंज करना कोई बड़ा प्रोडक्शन हाउस कोई एक्टर कोई डायरेक्टर कोई कोई एक्टर एक गल कह दी यार मैं शेयर किया मैं थले बह जाऊँ यार उन्होंने यही तो अपनी करदार है यार दीप गया दीप नहीं गया दीप इतने ही है असी परिवार खड़े हाँ असी खड़े हाँ असी दसांगे असी की हाँ दीप चढ़ गया दीप कित नहीं गया दीप इतने ही आ मनदीप ना असी खड़े ता उम्र खड़े हाँ मेरा होम रोम एक एक कतरा दीप बाई के परिवार लिए बैठा मैं जिथे हैगा अच खड़ा कोई गल नहीं दीप बाई भी गेस्ट टाइड ही गया असी भी गेस्ट टाइड देवे कोई भी बूथ लवा बना जाड़ते हैं दीप बाई चढ़ गया तो मतलब यह समझ अभी बह जाएंगे चुप करके साड़ी आवाज़ होर भी असं लकीर वड्डी खिंचा सलामा बई कोई कोई किसी का मित नहीं बड़े खोखले तो बड़े होशे अपना पंजाबी इंडस्ट्री है स्पैशली पंजाबी इंडस्ट्री तो शर्म वाली गल आ जो अज होया ना पंजाबी ऑडियंस नहीं पंजाबी लोग नहीं दसणगे आ अपने वे प्रोडक्शन हाउस असं फिल्म बना सकते ये पंजाब दसूंगा हाउसफुल बैठे भी नहीं सारे सीट नहीं मिलती भाई आ बनाया कंटेंट चैक कर लो साढ़े को पैसे नहीं सी यार असी हिम्मत फिल्म बनाई है दीप ने असी सारे मिलकर फिल्म बनाई है आ बनी पई फिल्म जितेंद्र मोहन ने भी एक अट्रैक्शन देखी है भाई जी सानू विश्वास ही गया असी फिल्म बना रहे हैं ये सौखियां नहीं साढ़े लिए साढ़े को कोई साढ़ा करोड़ा रुपया थोड़ा पिया यार रब तो रब के रंगा तो डरो कहते ना भी किसी के घर भी मैं कहना नहीं चाहता कहते भी नहीं पता लगता रब के रंगा तो डरो अज ते को पैसा शौर सब कुछ हैगा रब के रंगा का नहीं पता लगता कुछ नहीं यार नहीं भावुक होने मेरे अंदर बहुत कुछ चलिया यार जो तो बई सब तो रुखसुत हो मेरे से बहुत चलिया मैं अपने आप को रोक रहा छड मैं नहीं रोना मैं नहीं रोना मैं नहीं दसना पर बई इंसान हाँ यार इंसान हाँ मैं एक्टर होऊंगा बाद चूंगा पहला मैं इंसान हाँ मेरे अंदर बहुत कुछ चलिया कितना कदम एक्टर होने के मैं थोड़ा इमोशनल वर्नेबल हाँ जो तुम जोड़े बंद जिंदगी अठ साल कट्ठे होठे देखते हो तुम नहीं कंट्रोल कर सकते मैं सॉरी चाहना मैं ज़्यादा भावुक हो गया मैं चाहता नहीं मैं अपने आप को फिल्म दे एक घंटा 35 मिनट रोक के रखे बट मैं नहीं रोक सकिया मैं माफी चाहना मेरे कितने नहीं गया यार उत्थे बैठा मैं कह रहा नहीं यह बंदे नहीं जाते होंगे यह बंदे सारी उम्र ता उम्र साढ़े नाल रहेंगे है गया मेरा नाल बैठा मेरे मेरा हजे भी गुट फड़िया उन्हें छड़िया नहीं मेरा साढ़े वाले फिल्म रिलीज़ हुई है बहुत सारे कलाकार भी हौसला अफजाई करने के लिए पहुँचे ने हालांकि सुख वालों कहा जा रहा है कि बहुत सारे लोगों ने ट्रेलर जिहड़ा अपने पेजस के उपर नहीं पाया लेकिन बहुत जिहड़े कलाकार ने उन्होंने हौसला अफजाई के लिए पहुँचे ने करतार चीमा साढ़े नाल ने चीमा साहब मूवी देखी है सो किस तरह की लगी सत श्री अकाल जी सारे मूवी का डिफरेंट जिहा एक्सपीरियंस है सारे भरा उही ने सिमर भाई भाई हरी सारे असीं इकट्ठे दीप भाई के ब्रदर ने तो उही नहीं हैगा साडे दे विच है ना फिल्म करते हुए तो एकदम सारा इन्ना कुछ होया बाई का जो भी उदो अचानक साढ़े वाली रिलीज़ होंगी है तो वो बाई नूं असीं लाइव देखते हैं सारे तो मैनू इमोशन च भी बड़ा कन्फ्यूज़ है कि एक पासे ट्रेजडी दूजे पासे होंदी है तो असीं देखी दीप बाई ने जाने जो है ना वखरा जिहा एक्सपीरियंस है पर फिल्म बहुत वधिया बनी आ जतेंद्र मोहर एक
ਅਜਿਹਾ ਡਾਇਰੈਕਟਰ ਹੈ ਜੋ ਸਥਿਤੀਆਂ ਨੂੰ ਬਹੁਤ ਚੰਗੇ ਤਰੀਕੇ ਨਾਲ ਬਿਆਨ ਕਰਦਾ ਅਤੇ ਸ਼ਾਇਦ ਦੀਪ ਬਾਈ ਨੇ ਤਾਂ ਹੀ ਉਹਨੂੰ ਚੁਣਿਆ ਹੋਵੇ ਕਿ ਆਪਾਂ ਇਕੱਠੇ ਫਿਲਮ ਕਰਦੇ ਹਾਂ। ਇਹ ਫਿਲਮ ਮੈਨੂੰ ਨਹੀਂ ਪਤਾ ਸਿਨੇਮਾ ਘਰਾਂ ਦੇ ਵਿੱਚ ਲੋਕ ਕੀ ਇਹਨੂੰ ਕਹਿੰਦੇ ਨੇ ਜਾਂ ਕੀ ਰਿਸਪੋਂਸ ਕਰਦੇ ਆ, ਪਰ ਡਿਜੀਟਲ ਦੇ ਉੱਤੇ ਇੱਕ ਐਪਿਕ ਬਣੂਗੀ ਅਤੇ ਲੋਕਾਂ ਨੂੰ ਸਮਝ ਆਊਗੀ। ਦੀਪ ਬਾਈ ਨੇ ਜਿੰਨਾ ਕੁ ਸਿਨੇਮਾ ਕੀਤਾ, ਡਿਫਰੈਂਟ ਸਿਨੇਮਾ ਕੀਤਾ, ਤੁਸੀਂ ਵੀ ਡਿਫਰੈਂਟ ਮੂਵੀਜ਼ ਕੀਤੀਆਂ ਨੇ, ਸੋ ਆਪਣੇ ਆਪ ਦੇ ਵਿੱਚ ਇਹ ਚੀਜ਼ ਵੀ ਇੱਕ ਵੱਖਰੀ ਆ ਕਿ ਓਰਿਜਨਲ ਸਿਨੇਮਾ ਕਰਨਾ ਅਤੇ ਪਲੱਸ ਦਾਉ ਖੇਡਣਾ ਕਿਸੇ ਚੀਜ਼ 'ਤੇ ਲੱਗ ਕੇ ਜਦੋਂ ਲੀਕ ਤੋਂ ਹਟ ਕੇ ਚੱਲਦੇ ਹਾਂ, ਸੋ ਉਹ ਐਕਸਪੀਰੀਅੰਸ ਕਿਸਦਾ ਹੈ ਬਈ? ਇਹਦੇ ਲਈ ਜਿਗਰਾ ਚਾਹੀਦਾ ਹੁੰਦਾ ਹੈ ਜਾਂ ਫਿਲਮਾਂ ਲਈ। ਇਹ ਉਹ ਨਹੀਂ ਹੈਗਾ ਕਿ ਅਸੀਂ ਇੰਨੇ ਪੈਸੇ ਲਾਉਣੇ ਆ ਤਾਂ ਅਸੀਂ ਇੰਨੇ ਸੇਫ ਹੋ ਜਾਣਗੇ, ਸਾਡੇ ਆ ਵੇਖਣਗੇ, ਲੋਕ ਹੱਸਣਗੇ ਜਾਂ ਰੋਣਗੇ, ਇਹ ਦਾ ਹੀ ਹੁੰਦੇ ਆ। ਇਹ ਫਿਲਮ ਆ ਅਸੀਂ ਲੋਕਾਂ ਲਈ ਬਣਾਉਣੀ ਆ, ਉਹ ਪਸੰਦ ਕਰਨ ਨਾ ਕਰਨ ਜਿਵੇਂ ਮਰਜ਼ੀ ਦੇਖਣ, ਅਤੇ ਚਾਹੇ ਅਸੀਂ ਰੰਗ ਪੰਜਾਬ ਚੱਕ ਲਈਏ ਅਤੇ ਚਾਹੇ ਜੋਰਾ ਚੱਕ ਲਈਏ ਅਤੇ ਚਾਹੇ ਆਪਾਂ ਆ ਸਾਡੇ ਵਾਲੇ ਚੱਕ ਲਈਏ, ਲੀਕ ਤੋਂ ਹਟਵੀਆਂ ਫਿਲਮਾਂ ਨੇ, ਰਲਦੀਆਂ ਹੀ ਨਹੀਂ। ਮਤਲਬ ਚਾਹੇ ਸਾਡੀ ਸਿਕੰਦਰ ਚੱਕ ਲਈਏ, ਸਿਕੰਦਰ 2 ਚੱਕ ਲਈਏ, ਕੁਛ ਫਿਲਮਾਂ ਇਹੋ ਜਿਹੀਆਂ ਨੇ ਜਿਹੜੀਆਂ ਆਮ ਸਿਨੇਮੇ ਤੋਂ ਹੱਟ ਕੇ ਚੱਲਦੀਆਂ ਨੇ, ਜਾਂ ਤਾਂ ਐਂ ਲੈ ਲਓ ਸਿਨੇਮੇ ਨੇ ਸਾਈਡ 'ਤੇ ਕੀਤਾ ਹੋਇਆ ਜਾਂ ਇਹ ਸਿਨੇਮੇ 'ਚ ਰਲਣਾ ਨਹੀਂ ਚਾਹੁੰਦੇ, ਹੈ ਨਾ। ਪਰ ਹਿੰਮਤ ਦੇ ਜਿਗਰਾ ਜ਼ਰੂਰ ਚਾਹੀਦਾ। ਜਿਨ੍ਹਾਂ ਨੂੰ ਕਰੋੜਾਂ ਰੁਪਈਆ ਮੁਨਾਫਾ ਆਉਂਦਾ ਉਹ ਵੀ ਹਿੰਮਤ ਨਹੀਂ ਕਰਦੇ ਇਸ ਸਬਜੈਕਟਾਂ ਨੂੰ ਛੱਡਣ ਦੀ। ਜਿਵੇਂ ਦੀਪ ਬਾਈ ਨੇ ਡਿਫਰੈਂਟ ਮੂਵੀਜ਼ ਕੀਤੀਆਂ ਨੇ, ਤੁਹਾਨੂੰ ਲੱਗਦਾ ਕਿ ਜੇ ਹੋਰ ਸਮਾਂ ਰਹਿੰਦੇ ਤਾਂ ਬਹੁਤ ਉੱਚੀ ਬੁਲੰਦੀ 'ਤੇ ਪੰਜਾਬ ਦੇ ਸਿਨੇਮੇ ਨੂੰ ਡਿਫਰੈਂਟ ਤੌਰ 'ਤੇ ਲੈ ਜਾਂਦੇ? ਉਹ ਤਾਂ ਹਰ ਇੱਕ ਚੀਜ਼ ਨੂੰ ਵੀ ਤੁਸੀਂ ਜੋ ਪਿੱਛੇ ਤੁਸੀਂ ਦੇਖਿਆ, ਤੁਸੀਂ ਤਾਂ ਪ੍ਰੈਸ ਦੇ ਮਾਲਕ ਹੋ, ਅਸੀਂ ਤਾਂ ਕਈ ਚੀਜ਼ਾਂ ਇਗਨੋਰ ਵੀ ਕਰ ਜਾਂਦੇ ਹਾਂ, ਉਹ ਤਾਂ ਕਈ ਚੀਜ਼ਾਂ ਨੂੰ ਬਹੁਤ ਅੱਗੇ ਲੈ ਗਿਆ, ਹੈ ਨਾ। ਉਹ ਗੱਲ ਵੱਖਰੀ ਹੈ ਕਿ ਲੋਕਾਂ ਨੂੰ ਸਮਝ ਜਾਣ ਤੋਂ ਬਾਅਦ ਆਉਂਦੀ ਹੈ, ਠੀਕ ਹੈ, ਅਤੇ ਸਾਡੇ ਵਾਲੇ ਦੇਖਣ ਤੋਂ ਬਾਅਦ ਸਿਨੇਮੇ ਦਾ ਮਿਆਰ ਸਮਝ ਆਉਂਦਾ ਜੀ ਕਿੱਥੇ ਜਾਣਾ ਸੀ। ਸਿਨੇਮੇ ਦੇ ਮਿਆਰ ਦੀ ਗੱਲ ਕੀਤੀ ਆ, ਪੰਜਾਬੀ ਰੰਗ ਕਲਾ ਪੰਜਾਬੀ ਰੰਗਮੰਚ ਦੀ ਗੱਲ ਕੀਤੀ ਆ, ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ, ਭਗਵੰਤ ਸਿੰਘ ਮਾਨ ਇਸੇ ਖਿੱਤੇ ਦੇ ਵਿੱਚੋਂ ਨਿਕਲ ਕੇ ਆਏ ਆ, ਤੁਹਾਨੂੰ ਲੱਗਦਾ ਕਿ ਕਲਾਕਾਰਾਂ ਦੇ ਲਈ ਕੁਛ ਜਿਵੇਂ ਬੋਰਡ ਹੋ ਗਿਆ ਜਾਂ ਪੰਜਾਬ ਦਾ ਸੈਂਸਰ ਬੋਰਡ ਹੋ ਗਿਆ ਜਾਂ ਗਾਣਿਆਂ ਦੇ ਲਈ, ਅਤੇ ਉਹਨਾਂ ਨੂੰ ਕੁਛ ਨਾ ਕੁਛ ਇੱਦਾਂ ਦਾ ਕਰਨਾ ਚਾਹੀਦਾ? ਮੈਨੂੰ ਤਾਂ ਲੱਗਦਾ ਉਹ ਕਰਨਗੇ, ਕਰਨਾ ਚਾਹੀਦਾ ਉਹ ਕਰਨਗੇ, ਹਜੇ ਉਹਨਾਂ ਨੂੰ ਕੰਮ ਕਰ ਲੈਣ ਦੀ ਮੈਨੂੰ ਐਂ ਲੱਗਦਾ ਥੋੜ੍ਹਾ ਜਿਹਾ, ਹੈ ਨਾ। ਨਵੀਂ ਵਿਆਹੀ ਵੋਟੀ ਜਦੋਂ ਘਰ ਆਉਂਦੀ ਆ ਉਹਨੂੰ ਸਾਲ ਤਾਂ ਵਿਹੜੇ ਨਹੀਂ ਸਮਝ ਆਉਂਦਾ, ਹੈ ਨਾ, ਅਤੇ ਆਪਾਂ ਉਹਨੂੰ ਉੱਤੋਂ ਸੱਸ ਗਾਲਾਂ ਕੱਢਣ ਲੱਗ ਜਾਏ ਜਾਂ ਹੋਰ ਲੱਗ ਜਾਏ ਕੱਢਣ, ਉਹ ਕੀ ਕਰੂਗੀ? ਸਰਕਾਰ ਆਈ ਹੈ, ਦੇਖੋ ਮੈਂ ਨੋਨ ਪੋਲੀਟੀਕਲ ਬੰਦਾ, ਸਰਕਾਰਾਂ ਹੋਰ ਵੀ ਦੇਖੀਆਂ ਨੇ, ਇਹ ਨਵੇਂ ਨੇ, ਕੰਮ ਕਰਨ ਦੀ ਹੈ, 5 ਸਾਲ ਬਿਤਾਉਣ ਦੇ, 5 ਸਾਲ ਬਾਅਦ ਤਾਨੇ ਮਾਰਨ ਦਾ ਟਾਈਮ ਆਉ ਵੀ ਤੁਸੀਂ ਆਹ ਨਹੀਂ ਕੀਤਾ ਆਹ ਨਹੀਂ ਕੀਤਾ ਫਿਰ ਮਾਰਾਂਗੇ। ਚੀਫ ਸਾਹਿਬ ਤਾਨੇ ਮਾਰਨ ਦੀ ਗੱਲ, ਕਿਉਂਕਿ ਇੱਕ ਇੱਛਾ ਹੁੰਦੀ ਹੈ ਕਿ ਹੁਣ ਸਾਡਾ ਬਾਈ ਮਤਲਬ ਮੁੱਖ ਮੰਤਰੀ ਬਣਿਆ ਕਿ ਵੀ ਉਹ ਚੀਜ਼ ਆ, ਇਹ ਚੀਜ਼ ਉਹਨਾਂ ਦੀਆਂ ਫਿਲਮਾਂ ਨਾਲ ਇਸੇ ਕੁਛ ਹੋਇਆ, ਠੀਕ ਹੈ। ਭਗਵੰਤ ਮਾਨ ਜੀ ਨੇ ਵੀ ਫਿਲਮਾਂ ਕੀਤੀਆਂ, ਉਹਨਾਂ ਦੇ ਫਿਲਮਾਂ ਨਾਲ ਵੀ ਧੱਕਾ ਹੋਇਆ, ਠੀਕ ਹੈ, ਉਹ ਜਾਣਦੇ ਹੋਣਗੇ, ਅਤੇ ਉਹਨਾਂ ਨੂੰ ਪਤਾ ਜਿਹੜੀ ਸੱਟ ਬੰਦੇ 'ਤੇ ਲੱਗੀ ਹੋਵੇ ਉਹਦਾ ਇਲਾਜ ਕਿਵੇਂ ਕਰਨਾ, ਅਤੇ ਮੈਨੂੰ ਤਾਂ ਲੱਗਦਾ ਵੀ ਉਹ ਕਰਨਗੇ, ਡੈਫੀਨੇਟਲੀ ਕਰਨਗੇ, ਅਤੇ ਹੋ ਜੂਗਾ। ਅੱਛਾ, ਆਪਾਂ ਪਿੰਡਾਂ ਦੇ ਵਿੱਚੋਂ ਆਏ ਹਾਂ, ਤੁਹਾਡੀ ਡੀਲ ਡੋਲ ਤੋਂ ਪਤਾ ਲੱਗਦਾ ਕਿ ਕੌਡੀ ਖੇਡਦੇ ਹੋਏ ਹਾਂ, ਕੌਡੀ ਇੱਕ ਇੱਦਾਂ ਦੀ ਖੇਡ ਹੈਗੀ ਆ ਜਿਹੜੀ ਖੁਰਾਕ ਮੰਗਦੀ ਆ, ਨਸ਼ੇ ਅੱਜ ਵੀ ਸਾਡੇ ਪੰਜਾਬ ਦੇ ਵਿੱਚ ਨੇ, ਭਗਵੰਤ ਮਾਨ ਸਰਕਾਰ ਨੂੰ ਕੋਈ ਇੱਦਾਂ ਦੀ ਰਿਕੁਐਸਟ ਜਾਂ ਕੋਈ ਐਡਵਾਈਜ਼ਰੀ ਤੁਹਾਡੇ ਕੋਲ ਹੋਵੇ ਕਿ ਜਿਸ ਦੇ ਨਾਲ ਪੰਜਾਬ ਦੇ ਵਿੱਚ ਖੇਡ ਨੂੰ ਪ੍ਰਮੋਟ ਕਰਨ ਦੇ ਲਈ ਵਧੀਆ ਬੰਦੇ ਅੱਗੇ ਆ ਸਕਣ, ਨਸ਼ਿਆਂ ਨੂੰ ਠੱਲ ਪਵੇ? ਬਿਲਕੁਲ ਹੋਣਾ ਚਾਹੀਦਾ ਜੀ, ਇਹ ਮਤਲਬ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਇਹਦੇ ਲਈ ਨੌਲੇਜ ਹੋਣੀ ਬੜੀ ਜ਼ਰੂਰੀ ਆ। ਜੇ ਹੁਣ ਆਪਾਂ ਕੋਈ ਮਤਲਬ ਐਂ ਲਾ ਲਓ ਕਿ ਕੋਈ ਅਫਸਰ ਹੈ, ਉਹਨੇ ਸਾਰੀ ਉਮਰ ਕੁਰਸੀ 'ਤੇ ਬਹਿ ਕੇ ਗੱਡੀ ਆ, ਉਹਨੂੰ ਸਪੋਰਟਸ ਦਾ ਕੁਛ ਨਹੀਂ ਪਤਾ, ਠੀਕ ਹੈ ਨਾ, ਉਹਨੂੰ ਲੈਣਾ ਚਾਹੀਦਾ ਜਿਹਨੇ ਸਪੋਰਟਸ ਕੀਤੀ ਆ, ਜਾਂ ਮੈਡੀਸਨ ਦੇ ਨਫੇ ਨੁਕਸਾਨ ਵੇਖੇ ਆ, ਉਹਨਾਂ ਦਾ ਅਲਟਰਨੇਟਿਵ ਕੀ ਆ? ਜੇ ਅੱਜ ਆਪਾਂ ਮੈਡੀਸਨ ਛਡਾ ਦਈਏ ਤਾਂ ਉਹ ਵੀ ਗਲਤ ਆ, ਨਸ਼ੇ ਦਾ ਨਸ਼ਾ, ਨਸ਼ੇ ਵਾਲੇ ਦਾ ਨਸ਼ਾ ਛਡਾ ਦਈਏ ਤਾਂ ਉਹ ਨਹੀਂ ਹੈਗਾ ਨਾ। ਮੈਨੂੰ ਲੱਗਦਾ ਨਹੀਂ ਡੋਪ ਟੈਸਟ ਹੋ ਰਹੇ ਆ, ਸਾਰਾ ਕੁਛ ਹੁੰਦਾ ਵੀ ਕਬੱਡੀ 'ਚ ਕੁਛ ਇਹੋ ਜਿਹਾ ਬੱਚਿਆ, ਪਰ ਜੇ ਬੱਚਿਆ ਵੀ ਆ ਸਰਕਾਰ ਨੂੰ ਚਾਹੀਦਾ ਕਿ ਸਪੋਰਟਸ ਦੇ ਖਿੱਤੇ ਦੇ ਵਿੱਚ ਐਟਲੀਸਟ ਉਹ ਬੰਦੇ ਲਾਉਣ ਜਿਨ੍ਹਾਂ ਨੂੰ ਨੌਲੇਜ ਆ, ਚਾਹੇ ਉਹਨਾਂ ਦੇ ਜਾਣਕਾਰ ਨੇ, ਚਾਹੇ ਕੋਈ ਅਫਸਰ ਨੇ, ਖਿਡਾਰੀ ਨੇ, ਕਿਸੇ ਵੀ ਤਰੀਕੇ ਦੇ ਨੇ, ਹੈ ਨਾ, ਜਿਨ੍ਹਾਂ ਨੇ ਸਾਰੇ ਵਰਗ ਨੂੰ ਤਰੀਕੇ ਨਾਲ ਦੇਖਿਆ ਹੋਵੇ ਅਤੇ ਖੁੱਲ੍ਹੇ ਦਾਇਰੇ ਨਾਲ ਦੇਖ ਸਕਦੇ ਹੋਣ। ਇਹ ਨਹੀਂ ਕਿ ਉਹ ਕਬੱਡੀ ਖੇਡਦਾ ਸੀ ਅਤੇ ਉਹ ਹਾਕੀ ਦਾ ਖਿਡਾਰੀ ਆ, ਉਹ ਕਹਿੰਦਾ ਹਾਕੀ ਨੂੰ ਦੇਖੀ ਜਾਵੇ, ਹੈ ਨਾ। ਸੋ ਇਹ ਖੁੱਲ੍ਹੇ ਦਾਇਰੇ ਵਾਲੇ ਲੋਕਾਂ ਨੂੰ ਸਰਕਾਰ ਨੂੰ ਦੇਣਾ ਚਾਹੀਦਾ ਮੌਕਾ ਅੱਗੇ ਲਿਆ ਕੇ ਕਿ ਨਹੀਂ ਯਾਰ ਵੀ ਜੇ ਸਪੋਰਟਸ ਵਾਲਾ, ਸਪੋਰਟਸ ਵਾਲੇ ਦੇ ਬੰਦੇ ਕਿਵੇਂ ਦੇ ਹੋਣੇ ਚਾਹੀਦੇ ਆ, ਸਟੱਡੀ ਵਾਲੇ ਕਿਵੇਂ ਹੋਣੇ ਚਾਹੀਦੇ ਆ, ਕਿਤੇ ਕਲੈਸ਼ ਨਹੀਂ ਕਰਨੇ ਚਾਹੀਦੇ। ਹੋਰ ਹੈ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕਰਤਾਰ ਚੀਮਾ ਨੂੰ ਫਿਲਮ ਦੇ ਵਿੱਚ, ਗਾਣੇ ਦੇ ਵਿੱਚ ਕਿੱਥੇ ਮਤਲਬ ਪਾਈਪਲਾਈਨ ਦੇ ਵਿੱਚ ਕੀ ਹੈਗਾ ਜਿਹੜਾ ਰੀਸੈਂਟਲੀ ਲੋਕਾਂ ਨੂੰ ਦੇਖਣ ਨੂੰ? ਬਹੁਤ ਕੁਛ ਆ ਪਾਈਪਲਾਈਨ 'ਚ, ਪਹਿਲਾਂ ਸਾਡੇ ਵਾਲੇ ਦੇਖੋ,
ਉਦੋਂ ਬਾਅਦ ਮੈਂ ਸੋਸ਼ਲ ਮੀਡੀਆ ਤੇ ਸਾਰਾ ਦੱਸ ਦੂੰ ਕਿਹੜਾ ਕੁਝ ਆ ਰਿਹਾ। ਥੈਂਕ ਯੂ ਬਾਈ। ਸੋ ਅਸੀਂ ਕਰਤਾਰ ਚੀਮਾ ਜੀ ਨੇ ਦੱਸਿਆ ਕਿ ਦੀਪ ਸਿੱਧੂ ਦੀ ਗੱਲ ਕੀਤੀ ਆ ਕਿ ਬੜਾ ਵਧੀਆ ਬੰਦਾ ਸੀ, ਉਸ ਨੇ ਸਿਨੇਮੇ ਨੂੰ ਬਹੁਤ ਉੱਪਰ ਲੈ ਕੇ ਜਾਣਾ ਸੀ ਲੇਕਿਨ ਉਹ ਸਾਡੇ ਵਿੱਚ ਨਹੀਂ, ਤੇ ਭਗਵੰਤ ਮਾਨ ਸਰਕਾਰ ਨੂੰ ਵੀ ਜਿਹੜਾ ਉਹਨਾਂ ਨੇ ਕਿਹਾ ਕਿ ਵਧੀਆ ਕੰਮ ਕਰਨਗੇ ਕਿਉਂਕਿ ਉਹ ਵੀ ਇਸੇ ਖਿੱਤੇ ਦੇ ਵਿੱਚੋਂ ਗਏ ਨੇ, ਤੇ ਇਸ ਦੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੂੰ ਸਮਾਂ ਪੂਰਾ ਜ਼ਰੂਰ ਦਿਓ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਕੰਮ ਹੋਣਗੇ। ਹਰਪ੍ਰੀਤ ਸਿੰਘ ਜਸੋਵਾਲ, ਪੰਜਾਬ ਕੇਸਰੀ, ਜਗਬਾਣੀ ਟੀਵੀ, ਚੰਡੀਗੜ੍ਹ। ਹੋਬੀ ਧਾਲੀਵਾਲ ਨੇ ਉਹਨਾਂ ਨਾਲ ਗੱਲ ਕਰਦੇ ਹਾਂ। ਧਾਲੀਵਾਲ ਸਾਹਿਬ, ਦੀਪ ਸਿੱਧੂ ਦੀ ਮੂਵੀ ਤੁਸੀਂ ਵੇਖੀ ਆ, ਕਿੰਨਾ ਕੁ ਇਮੋਸ਼ਨਲ ਟੱਚ ਰਿਹਾ, ਸੋ ਕੀ ਫੀਲ ਕਰਦੇ ਇਸ ਤਰ੍ਹਾਂ? ਇਮੋਸ਼ਨਲ ਹੋਣਾ ਲਾਜ਼ਮੀ ਸੀ, ਸੁਭਾਵਿਕ ਸੀ। ਬੱਚਿਆਂ ਵਰਗਾ ਯਾਰ ਸੀ ਮੇਰਾ, ਇਸ ਦੁਨੀਆ 'ਚ ਨਹੀਂ ਰਿਹਾ। ਇਹ ਸੋਚ ਕੇ ਕਿ ਹੁਣ ਦੀਪ ਨਹੀਂ ਮਿਲੇਗਾ, ਉਹਦੀਆਂ ਇੰਟਰਵਿਊਜ਼ ਬਹੁਤ ਸਾਰੀਆਂ ਦੇਖੀਆਂ ਸੁਣੀਆਂ ਪਿਛਲੇ ਦਿਨੀ, ਜਦੋਂ ਤੋਂ ਸਾਡੇ ਵਾਲੇ ਦੀ ਪ੍ਰਮੋਸ਼ਨ ਸਟਾਰਟ ਹੋਈ ਆ, ਬਹੁਤ ਸਾਰੀਆਂ ਦੀਆਂ ਪਿਕਚਰਸ, ਜਿਹੜੀਆਂ ਫੋਟੋਆਂ, ਗੱਲਾਂ, ਬਾਈਟਸ ਸੋਸ਼ਲ ਮੀਡੀਆ 'ਤੇ ਆ ਰਹੀਆਂ ਨੇ। ਸੋ ਹੁੰਦਾ ਹੀ ਆ, ਜਦੋਂ ਦੇਖੋ ਯਾਦ ਤਾਂ ਹੈ ਹੀ, ਭਰਾ ਤਾਂ ਸੀ, ਬੱਚਾ ਤਾਂ ਸੀ ਸਾਡਾ, ਉਹ ਵਿਛੜ ਗਿਆ, ਅਤੇ ਸਰੀਰਕ ਤੌਰ 'ਤੇ, ਰੂਹਾਨੀ ਤੌਰ 'ਤੇ ਨਾਲ ਹੀ ਹੈ। ਮੈਂ ਤਾਂ ਇਹ ਫੀਲ ਕਰਦਾ ਹੁੰਦਾ, ਹਰ ਸਵੇਰ ਸ਼ਾਮ ਮੇਰੇ ਨਾਲ ਰਹਿੰਦਾ ਉਹਦਾ ਸਿਖਾਇਆ ਹੋਇਆ, ਮੈਨੂੰ ਹਰ ਇੱਕ ਲਫ਼ਜ਼ ਯਾਦ ਹੈ, ਔਰ ਮੈਂ ਰੱਖੂੰਗਾ ਵੀ। ਉਹ ਤੋਂ ਮੈਂ ਬਹੁਤ ਕੁਝ ਸਿੱਖਿਆ। ਵੈਰੀ ਵੈਲ ਰੈਡ ਮੈਨ ਹੀ ਵਾਸ, ਬਹੁਤ ਅਕਲਮੰਦ ਇਨਸਾਨ ਸੀ, ਫੁੱਲ ਆਫ ਐਟੀਕੇਟਸ, ਮੈਨਰਸ ਬਹੁਤ ਸੀ ਉਹਨੂੰ। ਮੈਂ ਇੱਥੇ ਗੱਲ ਕਰਦਿਆਂ ਕਰਦਿਆਂ ਇੱਕ ਦੱਸ ਜਾਂ ਕਿ ਮੇਰੇ ਨਾਲ ਉਸ ਇਨਸਾਨ ਨੇ ਗੂੜੀਆਂ ਜ਼ਿੰਦਗੀ ਦੀਆਂ 25-30 ਸ਼ਾਮਾਂ ਬਤੀਤ ਕੀਤੀਆਂ ਨੇ, ਉਹ ਨਸ਼ਾ ਨਹੀਂ ਸੀ ਕਰਦਾ। ਇੱਦਾਂ ਦੀ ਜਦੋਂ ਸਿਚੁਏਸ਼ਨ ਆ ਜਾਂਦੀ ਹੈ, ਹਰ ਬੰਦੇ ਦੇ ਲਈ ਔਖਾ ਹੁੰਦਾ। ਤੁਸੀਂ ਵੀ ਜਦੋਂ ਉਹਨਾਂ ਨਾਲ ਕੰਮ ਕੀਤਾ ਜਾਂ ਉਸਦੇ, ਕਿਉਂਕਿ ਜੋਰੇ ਨੇ ਇੱਕ ਵੱਖਰਾ ਓਰੀਜਨਲ ਸਿਨੇਮਾ ਪੇਸ਼ ਕੀਤਾ ਸੀਗਾ 10 ਨੰਬਰੀ ਦਾ, ਸੋ ਜੇਕਰ ਉਹ ਜਿਉਂਦੇ ਰਹਿੰਦੇ ਤੁਹਾਨੂੰ ਲੱਗਦਾ ਹੋਰ ਵੱਡੇ ਮੁਕਾਮ ਹਾਸਿਲ ਕਰਦੇ? ਆਸ ਤੇ ਜ਼ਿੰਦਗੀ ਜਿਉਂਦੀ ਹੈ, ਚੱਲਦੀ ਹੈ। ਬਹੁਤ ਕੁਛ ਕਰਨਾ ਸੀ, ਬਹੁਤ ਕੁਛ ਕਰਨਾ ਸੀ, ਬਹੁਤ ਪਲਾਨਸ ਸੀ ਸਾਡੀਆਂ, ਅਤੇ ਜ਼ੋਰਾ ਰੀਲੋਡਡ ਦੀ ਵੀ ਸੁਨੇਹਾ ਆ ਗਿਆ ਸੀਗਾ, ਅਤੇ ਅਫਸੋਸ ਤੁਰ ਜਾਣ ਤੋਂ ਪਹਿਲਾਂ ਇੱਕ ਦਿਨ ਕਹਿ ਵੀ ਗਿਆ ਮੀਡੀਆ 'ਚ ਕਿ ਕੱਢ ਤਾ ਹੋਬੀ ਨੂੰ, ਪਰ ਅਫਸੋਸ ਕਿ ਹੋਬੀ ਉਹਦੇ ਭੋਗ ਵਾਲੇ ਦਿਨ ਉਹਦੇ ਦਰਵਾਜ਼ੇ 'ਤੇ ਖੜ੍ਹ ਕੇ ਫਿਰ ਬਾਹਰ ਲਾਰੀ ਖੜ੍ਹਾ ਸੀ, ਮੈਂ ਤਾਂ ਖੜ੍ਹਾ ਰਿਹਾ, ਉਹ ਨਹੀਂ ਆਇਆ। ਚਲੋ, ਗੁਰੂ ਮਹਾਰਾਜ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਸੋ ਹੁਣ ਵੀ ਸੁੱਖ ਕਹਿ ਰਿਹਾ ਸੀ ਕਿ ਬਹੁਤ ਸਾਰੇ ਕਲਾਕਾਰ, ਉਹਦੇ ਯਾਰ ਮਿੱਤਰ, ਦੋਸਤ ਜਾਂ ਉਹਦੇ ਨਾਲ ਦੇ ਸਾਥੀ, ਲੇਕਿਨ ਕਿਸੇ ਨੇ ਪ੍ਰਮੋਸ਼ਨ ਦੇ ਵਿੱਚ ਜਾਂ ਮਤਲਬ ਇਸ ਚੀਜ਼ ਨੂੰ ਉਭਾਰਨ ਦੀ ਕੋਸ਼ਿਸ਼ ਨਹੀਂ ਕੀਤੀ, ਤਾਂ ਕਹਿੰਦੇ ਸਾਨੂੰ ਵੀ ਗਿਲਾ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਗਿਲਾ ਜ਼ਰੂਰ ਆ, ਸ਼ਿਕਵਾ ਜ਼ਰੂਰ ਆ। ਦੇਖੋ, ਹੁੰਦਾ ਆਸ ਤਾਂ ਹੁੰਦੀ ਹੈ, ਜਿਹਦੇ ਵਾਸਤੇ ਤੁਸੀਂ ਕੁਛ ਕਰਦੇ ਹੋ, ਜਦੋਂ ਉਸ ਇਨਸਾਨ ਨੂੰ ਲੋੜ ਹੈ ਅਤੇ ਉਹਨੂੰ ਮੂੰਹੋਂ, ਸ਼ਾਇਦ ਜੇ ਅੱਜ ਦੀਪ ਜਿਉਂਦਾ ਹੁੰਦਾ ਤਾਂ ਉਹਨੇ ਮੈਨੂੰ ਵੀ ਕਹਿਣਾ ਸੀ ਕਿ ਆ ਚੱਲੀਏ, ਆ ਜਾ ਜਲੰਧਰ, ਆ ਜਾ ਅੰਮ੍ਰਿਤਸਰ, ਆ ਜਾ ਜਾਂ ਲਾਂਤੇ ਆ ਜਾ, ਪਰ ਉਹਨੇ ਸੁਨੇਹਾ ਨਹੀਂ ਦਿੱਤਾ। ਮੇਰਾ ਆਪਦਾ ਫਰਜ਼ ਬਣਦਾ ਸੀ ਕਿ ਮੈਂ ਕੁਛ ਕਰਾਂ, ਮੈਂ ਕੁਛ ਬੋਲਾਂ, ਮੈਂ ਕੁਛ ਕਹਾਂ ਫਿਲਮ ਬਾਰੇ, ਅਤੇ ਮੈਂ ਕੀ ਕਰ ਸਕਿਆ, ਉਹ ਮੇਰੀ ਆਪਦੀ ਸੋਚ ਹੈ, ਮੈਂ ਕਿੰਨਾ ਕੁ ਕਰ ਸਕਿਆ, ਅਤੇ ਜੇ ਮੈਂ ਘੱਟ ਕਰ ਸਕਿਆ ਤਾਂ ਦੀਪ ਆਮ ਸੋਰੀ, ਜੇ ਮੈਂ ਪੂਰਾ ਕੀਤਾ ਤਾਂ ਜਿਉਂਦਾ ਰਹਿ, ਜਿੱਥੇ ਵੀ ਤੂੰ ਹੈ ਖੁਸ਼ ਰਹੇ, ਔਰ ਜਿੰਨੇ ਜੋਗਾ ਹਾਂ ਮੈਂ ਕਰਦਾ ਰਹੂੰਗਾ, ਕੋਸ਼ਿਸ਼ ਕਰੂੰਗਾ। ਭਗਵੰਤ ਮਾਨ ਮੁੱਖ ਮੰਤਰੀ ਬਣੇ ਨੇ ਪੰਜਾਬ ਦੇ, ਤੁਹਾਡੇ ਕਲਾਕਾਰਾਂ ਦੇ ਵਿੱਚੋਂ ਉੱਠ ਕੇ ਆਏ ਨੇ, ਸੋ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਕਲਾਕਾਰਾਂ ਦੇ ਲਈ ਕੁਛ ਕਰਨਗੇ ਜੀ? ਦੇਖੋ, ਪਹਿਲੀ ਗੱਲ ਤਾਂ ਕਿ ਮੁਬਾਰਕਾਂ ਆਮ ਆਦਮੀ ਪਾਰਟੀ ਨੂੰ, ਜੇ ਸਿਆਸੀ ਗੱਲ ਕਰੀਏ ਅੱਜ, ਕਿ ਬਹੁਤ ਵੱਡੀ ਬਹੁਮਤ ਦੇ ਨਾਲ ਪੰਜਾਬ ਦੀ ਸਰਕਾਰ ਬਣੀ ਹੈ, ਔਰ ਲੋਕਾਂ ਨੂੰ ਵੀ ਥੋੜ੍ਹਾ ਸਾਹਸ ਰੱਖਣਾ ਚਾਹੀਦਾ, ਉਡੀਕਣਾ ਚਾਹੀਦਾ, ਕਿਉਂਕਿ ਪੰਜਾਬ ਦੇ ਹਾਲਾਤ ਵਿਗੜੇ ਹੋਏ ਨੇ, ਕੋਈ ਬਹੁਤੇ ਵਧੀਆ ਨਹੀਂ, ਬਹੁਤੇ ਵਧੀਆ ਕੀ, ਬਹੁਤ ਮਾੜੇ ਨੇ ਰਾਦਰ ਤੋਂ। ਭਗਵੰਤ ਮਾਨ 'ਤੇ ਵਿਸ਼ਵਾਸ ਕਰਨਾ ਚਾਹੀਦਾ, ਉਹਦੀ ਸਮੁੱਚੀ ਸਰਕਾਰ 'ਤੇ ਵਿਸ਼ਵਾਸ ਕਰਨਾ ਚਾਹੀਦਾ, ਐਂਡ ਮੈਨੂੰ ਭਗਵੰਤ ਮਾਨ ਤੋਂ ਆਸ ਹੈ ਕਿ ਜਦੋਂ ਵੀ ਮੈਂ ਉਹਨੂੰ ਜ਼ਿੰਦਗੀ 'ਚ ਮਿਲਿਆ, ਜਦੋਂ ਵੀ ਉਹਨੂੰ ਦੇਖਿਆ, ਜਦੋਂ ਵੀ ਉਹਦੀਆਂ ਗੱਲਾਂ ਸੁਣੀਆਂ ਨੇ, ਚਾਹੇ ਉਹ ਸਕਿੱਟਸ ਨੇ, ਤਾਂ ਉਹ ਪੰਜਾਬ ਦੇ ਦੁੱਖਾਂ ਦੀ ਗੱਲ ਕਰਦਾ ਸੀ, ਉਹਨੂੰ ਪੰਜਾਬ ਦੇ ਦੁੱਖਾਂ ਦਾ ਅਹਿਸਾਸ ਹੈ, ਦੂਰ ਕਰਨ ਦੀ ਕੋਸ਼ਿਸ਼ ਕਰੂਗਾ, ਅਤੇ ਰੱਬ ਨੂੰ ਮੈਂ ਤਾਂ ਜਿਗਰੇ ਦੇ ਨਾਲ ਕਹਿੰਦਾ ਹੁੰਦਾ ਵੀ ਸਤਾਉਜੀਆ ਜੱਟ ਹੈ, ਅਤੇ ਬਾਬਾ ਨਾਨਕ ਉਹਨੂੰ ਕਾਮਯਾਬ ਕਰੇ। ਸੋ ਇਹ ਸੀ ਹੋਬੀ ਧਾਲੀਵਾਲ। ਤੁਸੀਂ ਵੇਖਿਆ ਕਿ ਹੋਬੀ ਧਾਲੀਵਾਲ ਨੇ ਦੱਸਿਆ ਕਿ ਭਗਵੰਤ ਮਾਨ ਦੀ ਗੱਲ ਕੀਤੀ ਆ, ਦੀਪ ਸਿੱਧੂ ਦੀ ਉਹਨਾਂ ਨੇ ਗੱਲ ਕੀਤੀ ਆ, ਭਾਵੇਂ ਦੀਪ ਸਿੱਧੂ ਦੇ ਨਾਲ ਉਹਨਾਂ ਨੇ ਕਿਹਾ ਕਿ ਜਿਹੜੀ
ਜੋਰਾ ਲੋਡਡ ਸੀਗੀ ਅਤੇ ਉਹਦੇ ਵਿੱਚੋਂ ਦੀਪ ਸਿੱਧੂ ਨੇ ਕਹਿਤਾ ਸੀ ਕਿ ਹੋਬੀ ਧਾਲੀਵਾਲ ਨੂੰ ਬਾਹਰ ਕੱਢਤਾ, ਲੇਕਿਨ ਉਸ ਦੇ ਬਾਵਜੂਦ ਵੀ ਇਖਲਾਕੀ ਤੌਰ 'ਤੇ ਉਹਨਾਂ ਦੇ ਨਾਲ ਖੜ੍ਹੇ ਨੇ। ਸੋ ਅੱਜ ਵੀ ਉਹਨਾਂ ਦੀ ਮੂਵੀ ਦੇਖਣਾ ਹੈ ਅਤੇ ਮੂਵੀ ਬਹੁਤ ਵਧੀਆ ਸੀ। ਉਹਨਾਂ ਨੇ ਕਿਹਾ ਮੈਂ ਉਹਨਾਂ ਤੋਂ ਬਹੁਤ ਸਿੱਖਿਆ, ਭਾਵੇਂ ਮੇਤੋਂ ਛੋਟਾ ਸੀ, ਤੁਹਾਨੂੰ ਫਿਲਮ ਦੀ ਸਟਾਰਕਾਸਟ ਨਾਲ ਵੀ ਮਿਲਾਇਆ, ਬਹੁਤ ਸਾਰੇ ਕਲਾਕਾਰਾਂ ਨਾਲ ਵੀ ਮਿਲਾਇਆ, ਬਹੁਤ ਸਾਰੇ ਆਮ ਲੋਕਾਂ ਨੇ ਵੀ ਕਿਹਾ ਕਿ ਫਿਲਮ ਕਿੰਨੀ ਵਧੀਆ, ਕਿਸ ਤਰ੍ਹਾਂ ਮੂਵੀ ਬਣੀ ਆ ਅਤੇ ਕਿੰਨੀ ਇਮੋਸ਼ਨਲ ਟੱਚ ਸੀ, ਕਿਉਂਕਿ ਦੀਪ ਸਿੱਧੂ ਦੇ ਜਾਣ ਤੋਂ ਬਾਅਦ ਉਹਨਾਂ ਦੀ ਪਹਿਲੀ ਮੂਵੀ ਰਿਲੀਜ਼ ਹੋਈ ਆ, ਜਿਸ ਦੇ ਵਿੱਚ ਉਹਨਾਂ ਨੂੰ ਦੇਖ ਕੇ ਲੋਕਾਂ ਦਾ ਸੁਭਾਵਿਕ ਸੀ ਕਿ ਜਿਹੜਾ ਇਮੋਸ਼ਨਲ ਹੋਣਾ ਉਹਨਾਂ ਦਾ ਸੁਭਾਵਿਕ ਸੀ। ਤੁਸੀਂ ਇਸ ਸਾਰੀ ਜੋ ਤੁਹਾਨੂੰ ਫਿਲਮ ਦੇ ਵਿੱਚ ਦੇਖਿਆ ਜਾਂ ਫਿਰ ਲੋਕਾਂ ਨਾਲ ਗੱਲਬਾਤ ਕੀਤੀ, ਤੁਸੀਂ ਇਸ ਬਾਰੇ ਕੀ ਸੋਚ ਰੱਖਦੇ ਹੋ? ਹੋਬੀ ਧਾਲੀਵਾਲ, ਕਰਤਾਰ ਕਿਵੇਂ ਦੀ ਗੱਲ ਕੀਤੀ ਆ ਜਾਂ ਫਿਰ ਜਿਹੜੀ ਸੁੱਖ ਦੀ ਗੱਲ ਕੀਤੀ ਆ, ਅਤੇ ਤੁਸੀਂ ਇਹਨਾਂ ਦੇ ਕਹੇ ਸ਼ਬਦਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ। ਹਰਪ੍ਰੀਤ ਸਿੰਘ ਜਸੋਵਾਲ, ਪੰਜਾਬ ਕੇਸਰੀ, ਜਗਮਣੀ ਟੀਵੀ, ਚੰਡੀਗੜ੍ਹ। ਸਟਾਰਕਾਸਟ ਦੇ ਨਾਲ ਵੀ ਸਾਡੀ ਗੱਲ ਜਾ ਰਹੀ ਹੈ। ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਫਿਲਮ ਦੇ ਹੀਰੋ ਜਿਹੜਾ ਫਿਲਮ ਨੂੰ ਵੇਖ ਕੇ ਭਾਵੁਕ ਹੋਏ ਨੇ। ਮਨਦੀਪ ਬਾਈ ਸਾਡੇ ਨਾਲ ਨੇ, ਬਾਈ ਜੀ ਕੀ ਕਹੋਗੇ, ਕਿਉਂ ਭਾਵੁਕ ਹੋ ਗਏ ਬਾਈ ਜੀ ਫਿਲਮ ਦੇ, ਤੁਸੀਂ ਵੀ ਵੇਖ ਰਹੇ ਸੀ? ਬਾਈ ਜੀ ਭਾਵੁਕ ਇੱਦਾਂ ਵੀ ਅਸੀਂ ਜਦੋਂ ਫਿਲਮ ਸ਼ੁਰੂ ਕੀਤੀ ਸੀ ਨਾ ਜੀ, ਅਤੇ ਉਦੋਂ ਤੋਂ ਬਾਈ ਉਹਦੇ ਨਾਲ ਦੀਪ ਨਾਲ ਸਾਡੀ ਵਾਰਤਾਲਾਪ ਫਿਲਮ ਨਾਲ ਅੱਜ ਤੋਂ 2016 ਦੇ ਨਾਲ ਜੁੜੇ ਹੋਏ 15 ਦੇ ਜੀ, ਬਾਈ ਦਾ ਸਾਥ ਉਹ ਨਾਲ ਰਿਹਾ। ਚਲੋ ਫਿਲਮ ਅਤੇ ਕੱਢ ਚੀਜ਼ ਆ, ਸਾਡਾ ਆਪਣਾ ਪਰਸਨਲ ਰਿਲੇਸ਼ਨ ਬਹੁਤ ਚੰਗਾ ਸੀ ਜਮੀਨ ਨਾਲ, ਅਤੇ ਅਸੀਂ ਇਕੱਠੇ ਰਲ ਕੇ ਸੁਪਨਾ ਦੇਖਿਆ ਸੀ ਸਾਡੇ ਲਈ ਬਣਾਉਣੀ ਆ, ਪੌੜੀ ਦਰ ਪੌੜੀ ਚੜ੍ਹ ਦੇ ਕੇ ਫਿਲਮ ਬਣਾਈ, ਰਲ ਕੇ ਪ੍ਰੋਡਿਊਸ ਕੀਤੀ ਇਕੱਠਿਆਂ ਨੇ। ਅਤੇ ਬਾਈ ਜਿਵੇਂ ਬਾਈ ਸੁਖਦੀਪ ਦਾ ਸੀ ਸੁਪਨਾ ਵੀ ਆ ਫਿਲਮ ਮੇਰੇ ਦਿਲ ਦੇ ਬਹੁਤ ਕਰੀਬ ਹੈ, ਸੋਹਣੀ ਫਿਲਮ ਬਣਾਈ, ਪੰਜਾਬੀ ਰੀਅਲ ਸਿਨੇਮਾ ਬਣਾਇਆ ਵਾ, ਪੰਜਾਬੀ ਦੀ ਗੱਲ ਕੀਤੀ, ਪਿੰਡਾਂ ਦੀ ਗੱਲ ਕੀਤੀ। ਬਾਈ ਦੀਪ ਹਮੇਸ਼ਾ ਕਹਿੰਦਾ ਹੁੰਦਾ ਸੀਗਾ, ਇੱਕ ਤੁਸੀਂ ਗੱਲ ਧਿਆਨ ਰੱਖੋ, ਫਿਲਮ 2018 'ਚ ਬਣਾਈ ਹੈ, ਦੀਪ ਬਾਈ 1 ਸਾਲ ਉਹਨਾਂ 'ਚ ਬਾਅਦ 'ਚ ਗਿਆ, ਇਹ ਤਾਂ ਬਾਅਦ 'ਚ ਹੋਇਆ ਨਾ ਸਾਰਾ, ਜੋ ਵੀ ਵਰਤਾਰਾ ਵਰਤਿਆ ਹੈ ਇਹ ਉਸ ਤੋਂ ਬਾਅਦ ਵਰਤਿਆ ਹੈ, ਅਤੇ 2018 'ਚ ਤਾਂ ਬਾਈ ਨੋਰਮਲ ਸੀ, ਫਿਲਮਾਂ ਦੀ ਲਾਈਨ ਸੀਗਾ। ਤੁਸੀਂ ਉਸ ਟਾਈਮ ਦੇਖੋ ਬਾਈ ਦੀ ਸੋਚ, ਜਿਹੜੀ ਗੱਲ ਉਹਨੇ ਬਾਅਦ 'ਚ ਕਹੀ ਆ ਉਹ ਸੇਮ ਸੋਚ ਹੈ, ਵੀ ਪੰਜਾਬੀ ਦੀ ਗੱਲ ਕਰਨੀ, ਪਿੰਡਾਂ ਦੀ ਗੱਲ ਕਰਨੀ, ਆਪਣੀ ਗੱਲ ਕਰਨੀ ਹੈ। ਉਹ 2018 'ਚ ਕਰ ਗਿਆ ਸੀ, ਇਹ ਨਹੀਂ ਸੀ ਵੀ ਬਾਈ ਸਿਰਫ ਬੋਲਦਾ ਹੀ ਸੀਗਾ ਅਤੇ ਕਰਦਾ ਨਹੀਂ ਸੀ, ਸ਼ੁਰੂ ਤੋਂ ਬਾਈ ਦੇ ਮਨ 'ਚ ਹੀ ਸੀ ਪੰਜਾਬ ਦੀ ਫਿਲਮ ਬਣਾਉਣੀ, ਪੰਜਾਬੀ ਦੀ ਗੱਲ ਕਰਨੀ, ਆਪਣੀ ਸਾਂਝਾਂ ਦੀ ਰਿਸ਼ਤਿਆਂ ਦੀ ਗੱਲ ਕਰਨੀ, ਸੋ ਸਾਡੇ ਵਾਲੇ ਆ। ਸੋ ਦੇਖਿਓ ਬਾਈ ਜੀ ਕਿੰਨਾ ਭਾਵੁਕ ਹੋਏ ਨੇ, ਰੋ ਰਹੇ ਸੀਗੇ, ਮਤਲਬ ਆਮ ਤੌਰ 'ਤੇ ਜਦੋਂ ਫਿਲਮ ਖਤਮ ਹੁੰਦੀ ਆ ਤਾਂ ਤਾੜੀਆਂ ਵੱਜਦੀਆਂ ਨੇ, ਲੋਕ ਚੀਕਾਂ ਕੁੱਕਾਂ ਮਾਰ ਜਾ, ਲੇਕਿਨ ਇਹ ਮੂਵੀ ਦੇਖ ਕੇ ਸਾਡਾ ਵੀ ਮਤਲਬ ਆਪਣਾ ਵੀ ਸਾਰਿਆਂ ਨਾਲ ਗੱਚ ਭਰਿਆ। ਬਾਈ ਜੀ ਗੱਲ ਪਤਾ ਕੀ ਆ, ਐਜ਼ ਅ ਆਰਟਿਸਟ ਜਿਹੜੇ ਬੰਦੇ ਨੇ ਇਕੱਠਾ ਸਿਨੇਮਾ ਸ਼ੇਅਰ ਕੀਤਾ ਹੋਵੇ, ਇੱਕ ਉਹ ਪੁਆਇੰਟ ਆ। ਦੂਜਾ ਪੁਆਇੰਟ ਆ ਬਾਈ ਜੀ, ਬਾਈ ਦੀਪ ਦਾ ਅਤੇ ਸਗਦੀ ਦਾ ਪਿਆਰ ਇੱਦਾਂ ਸੀਗਾ ਵੀ ਕੋਈ ਵੀ ਗੱਲ ਹੁੰਦੀ ਸੀ ਨਾ, ਬਾਈ ਦੀਪ ਜ਼ਰੂਰ ਫੋਨ ਕਰਦਾ ਸੀ, ਅਤੇ ਬਾਈ ਨੇ ਫੋਨ ਵੀ ਰਾਤ ਨੂੰ 1 ਵਜੇ ਕਰਨਾ, 2 ਵਜੇ ਕਰਨਾ, 3 ਵਜੇ ਕਰਨਾ, 4 ਵਜੇ ਕਰਨਾ, ਵੀ ਸੁਖਦੀਪ ਆਹ ਗੱਲ ਆ ਯਾਰ ਕਿਵੇਂ ਕਰਨਾ। ਬਾਈ ਸੁਖਦੀਪ ਆਹ ਗੱਲ ਆ, ਫਿਲਮਾਂ ਤੋਂ ਹਟ ਕੇ ਵੀ ਇਹਨਾਂ ਦੀ ਹੁੰਦੀ ਰਹਿੰਦੀ ਸੀਗੀ, ਸੋ ਇੱਕ ਰਿਲੇਸ਼ਨ ਸੀਗਾ, ਇੱਕ ਮਾਣ ਹੁੰਦਾ ਬਾਈ ਜੀ ਤੁਸੀਂ ਕਿਸੇ ਨੂੰ ਫੋਨ ਕਰਨਾ ਹੋਵੇ ਨਾ, 9 ਵਜੇ ਫੋਨ ਕਰੋ, ਅਗਲਾ ਕਹਿੰਦਾ ਟਾਈਮ ਬਾਈ ਸੋਰੀ ਲੇਟ ਫੋਨ ਕੀਤਾ, ਜਾਂ 10 ਵਜੇ ਆਪਾਂ ਕਹਿੰਦੇ ਬਾਈ ਸੋਰੀ ਲੇਟ ਫੋਨ ਕੀਤਾ। ਜਿੱਥੇ ਪਿਆਰ ਹੋਵੇ, ਜਿੱਥੇ ਰਿਸ਼ਤਾ ਹੋਵੇ ਨਾ ਬਾਈ ਜੀ, ਉੱਥੇ ਫੋਨ ਹੁੰਦੇ ਰਾਤ ਨੂੰ 2-3 ਵਜੇ, ਅਤੇ ਕੋਈ ਫਾਰਮੈਲਿਟੀ ਥੋੜ੍ਹੀ ਸੀ ਵੀ ਬਾਈ ਤੂੰ ਸੁੱਤਾ ਕੇ ਜਾਗਦਾ, ਸਿੱਧੀ ਗੱਲ ਬਈ ਆਹ ਗੱਲ ਆਪਣਾ ਕਿਵੇਂ ਕਰਨਾ। ਸੋ ਬਾਈ ਉਹ ਜਿਹੜੀ ਸਾਂਝ ਹੁੰਦੀ ਨਾ, ਜਦੋਂ ਇਕੱਠੇ ਜੱਫੀਆਂ ਪਾਉਂਦੇ ਸਕਰੀਨ 'ਤੇ ਦੇਖਦੇ ਆ ਬਾਈ, ਉਹ ਫਿਰ ਦਿਲ ਟੁੱਟਦਾ ਬੰਦੇ ਦਾ, ਉਹ ਬਾਈ ਨਾਲ ਹੁੰਦਾ ਤਾਂ ਗੱਲ ਅੱਜ ਹੋਰ ਹੋਣੀ ਸੀ। ਦਿਲ ਮਤਲਬ ਕਿੰਨਾ ਕੁ ਤੁਹਾਨੂੰ ਵੀ ਮਤਲਬ ਉਹ ਚੀਜ਼ ਨੂੰ ਆਪਾਂ ਦੇਖਦੇ ਹਾਂ ਕਿ ਬੰਦਾ ਸਾਡੇ ਨਾਲ ਤੁਰਿਆ ਫਿਰਦਾ ਸੀ, ਇਕੱਠੇ ਰੋਲ ਕਰ ਰਿਹਾ, ਅੱਜ ਉਹ ਬੰਦਾ ਹੈ ਨਹੀਂ ਜਿਹਦੀ ਫਿਲਮ ਦੇਖਣ ਦੇ ਲਈ ਇੰਨਾ ਲੋਕ ਉਤਾਵਲੇ ਨੇ। ਵੀਰ ਜੀ ਬਹੁਤ ਔਖਾ ਸਮਾਂ ਸਾਡੇ ਲਈ, ਅਸੀਂ ਕੱਲ੍ਹ ਬਾਈ ਮਨਦੀਪ ਨਾਲ ਗੱਲ ਕਰਦਾ ਸੀ, ਮਨਦੀਪ ਸਿੱਧੂ ਨਾਲ ਗੱਲ ਕਰਦਾ ਸੀ, ਬਾਈ ਆਪਾਂ ਨੂੰ ਕੱਢ ਹੋ ਕੇ ਫਿਲਮ ਦੇਖਣੀ ਪੈਣੀ ਹੈ। ਸੋ ਗੱਲ ਇਹ ਅਸੀਂ ਫਿਲਮ ਕੱਢੇ ਹੋ ਕੇ ਦੇਖੀ ਹੈ, ਕਿੱਥੇ ਬਾਈ ਸਾਡੇ 'ਚ ਹੋਣਾ ਸੀ ਆ, ਜਿਹਨੂੰ ਕਹਿੰਦੇ ਬਾਈ ਦੀ ਜਿਹੜਾ ਜਜ਼ਬਾ, ਬਾਈ ਦਾ ਪੈਸ਼ਨ ਫਿਲਮਾਂ ਲਈ, ਉਹ ਬਾਈ ਨੇ ਕਿਸ ਲੈਵਲ 'ਤੇ ਫਿਲਮ ਪ੍ਰਮੋਟ ਕਰਨੀ ਸੀ, ਕਿਸ ਲੈਵਲ 'ਤੇ ਉਹਨੇ ਖੁਸ਼ ਹੋਣਾ ਸੀ ਵੀ ਯਾਰ ਮੈਂ ਆਪਦੀ ਇੱਕ ਸੁਪਨਾ ਬਣਾਇਆ ਸੀ ਵੀ ਮੈਂ ਪੰਜਾਬ ਦੀ ਫਿਲਮ ਬਣਾਈ ਸੀ, ਅੱਜ ਰਿਲੀਜ਼ ਹੋ ਰਹੀ ਹੈ। ਸੋ ਦੁੱਖ ਹੈ ਬਾਈ ਉਸ ਚੀਜ਼ ਦਾ, ਬਹੁਤ ਬਾਈ ਸਾਡੇ ਨਾਲ ਹੈ ਨਹੀਂ, ਪਰ ਇਹ ਮੈਸੇਜ ਇਹ ਹੈ ਵੀ ਸੋਹਣੀ ਫਿਲਮ ਬਣੀ ਹੈ, ਪੰਜਾਬੀਆਂ ਨੂੰ ਬੇਨਤੀ ਵੀ ਫਿਲਮ ਜ਼ਰੂਰ ਦੇਖੋ, ਜੇ ਤੁਹਾਨੂੰ ਫਿਲਮ ਮਾੜੀ ਲੱਗੀ ਹੋਵੇ ਦੱਸੋ ਵੀ ਤੁਹਾਨੂੰ ਮਾੜੀ ਲੱਗੀ ਹੈ, ਜੇ ਚੰਗੀ ਲੱਗੀ ਹੋਵੇ ਦੱਸੋ ਵੀ ਚੰਗੀ ਲੱਗੀ। ਥੈਂਕ ਯੂ ਬਾਈ ਜੀ, ਥੈਂਕ ਯੂ। ਤੁਸੀਂ ਵੇਖਿਆ ਕਿ ਫਿਲਮ ਸਟਾਰਕਾਸਟ ਦੇ ਨਾਲ ਵੀ ਅਸੀਂ ਗੱਲ ਕੀਤੀ ਆ, ਲੋਕਾਂ ਦੇ ਨਾਲ ਵੀ ਸਾਡੀ ਗੱਲਬਾਤ ਜਾਰੀ ਹੈ ਕਿ ਕਿਸ ਤਰ੍ਹਾਂ ਲੋਕ ਜਿਹੜਾ ਇਸ ਫਿਲਮ ਨੂੰ ਪਿਆਰ ਕਰ ਰਹੇ ਨੇ, ਅਤੇ ਖਾਸ ਕਰ ਕਲਾਕਾਰ ਭਾਵੁਕ ਕਿਵੇਂ ਹੋਏ ਨੇ, ਕਿਸ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਦੀਪ ਸਿੱਧੂ ਦੇ ਲਈ ਪਿਆਰ ਦਿਖ ਰਿਹਾ, ਕਿਸ ਤਰ੍ਹਾਂ ਉਸ ਚੀਜ਼ ਦੀ ਯਾਦ ਉਹਨਾਂ ਦੇ ਦਿਲ ਦੇ ਵਿੱਚ ਖਟਕ ਰਹੀ ਹੈ ਹੋਰ ਲੋਕਾਂ ਨਾਲ। ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ, ਯੂਟਿਊਬ ਚੈਨਲ ਸਬਸਕ੍ਰਾਈਬ ਕਰੋ ਅਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ।